ਗਏ ਤਾਂ ਮੱਥਾ ਟੇਕਣ ਸੀਗਾ ਜੀ ਵੀ ਗੱਡੀ ਨਵੀਂ ਲਈ ਆ ਪਰ ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਸੀਗਾ ਜੀ। 5 ਵਜੇ ਜਦੋਂ ਨਹਾਉਣ ਜਾਂਦੇ ਹਾਂ ਜੀ ਉਹਨਾਂ ਨੇ ਭੋਰੇ 'ਚੋਂ ਕੱਢੇ ਜੀ ਬੰਦੇ ਅੱਗੇ ਸਾਡੇ ਕਹਿਣ ਤਾਂ ਤੁਸੀਂ ਬਾਹਰ ਨਹੀਂ ਨਿਕਲੇ ਹੈਗੇ ਖੜਾ ਕੇ ਗਰਾਊਂਡ 'ਚ ਹੀ ਉਹ ਟੈਂਕੀ ਵਾਲੇ ਗਰਾਊਂਡ 'ਚ ਸਾਰੇ ਐਵੇਂ ਐਂ ਗੋਲੀਆਂ ਮਾਰਤੀਆਂ ਜੀ ਉਹਨਾਂ ਨੇ। ਕੋਈ ਬੱਚਾ ਨਹੀਂ ਦੇਖਿਆ ਉਹਨਾਂ ਨੇ ਕੋਈ ਜਨਾਨੀ ਨਹੀਂ ਦੇਖੀ ਕੋਈ ਬੰਦਾ ਨਹੀਂ ਦੇਖਿਆ। ਬਿਜਨ ਪੰਜਾਬ ਦੀ ਟੀਮ ਪਹੁੰਚੀ ਆ ਬਰਨਾਲਾ ਦੇ ਪਿੰਡ ਸੰਘੇੜਾ ਵਿਖੇ। ਇਸ ਪਿੰਡ ਤੋਂ 3 ਜੂਨ 1984 ਨੂੰ ਟਰੱਕ ਦੇ ਵਿੱਚ 84 ਬੰਦਿਆਂ ਦਾ ਜਥਾ ਜਾਂਦਾ ਅਤੇ ਉਸ ਦੌਰਾਨ ਉੱਥੇ ਜਿਹੜੇ ਜੋ ਕੁਛ ਉੱਥੇ ਘਟਨਾ ਵਾਪਰੀ ਉਹਦੇ ਵਿੱਚ 11 ਬੱਚਿਆਂ ਸਮੇਤ ਜਿਹੜੇ 11 ਵਿਅਕਤੀਆਂ ਦੀ ਜਿਹੜੀ ਹੈਗੀ ਆ ਮੌਤ ਹੋ ਜਾਂਦੀ ਆ। ਸਾਡੇ ਨਾਲ ਰਜਿੰਦਰ ਸਿੰਘ ਜੀ ਮੌਜੂਦ ਨੇ ਉਹ ਦੱਸਦੇ ਨੇ ਕਿ ਸਾਡੇ ਵਿੱਚੇ ਰਿਸ਼ਤੇਦਾਰ ਅਤੇ ਵਿੱਚੇ ਸਾਡੇ ਘਰ ਦੇ ਜਿਹੜੇ ਹੈਗੇ ਨੇ ਉਸ ਦੌਰਾਨ 7 ਜਣਿਆਂ ਦੀ ਮੌਤ ਹੋ ਜਾਂਦੀ ਆ ਅਤੇ ਉਹ ਉਹਨਾਂ 'ਤੇ ਬੜਾ ਦੁੱਖਾਂ ਦਾ ਜਿਹੜਾ ਪਹਾੜ ਟੁੱਟਿਆ। ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਪੂਰਾ ਵਾਕਿਆ ਸੀ, ਕੌਣ ਕੌਣ ਉਹਦੇ ਨਾਲ ਗਿਆ ਸੀ ਅਤੇ ਕੀ ਕੁਛ ਉੱਥੇ ਵਾਪਰਿਆ। ਹਰਿੰਦਰ ਸਿੰਘ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਵਾਗਤ ਹੈ ਜੀ। ਹਰਿੰਦਰ ਸਿੰਘ ਦੱਸਿਓ ਵੀ ਜਿਹੜਾ ਤੁਸੀਂ 3 ਤਰੀਕ ਨੂੰ ਇੱਥੋਂ ਟਰੱਕ ਲੈ ਕੇ ਗਏ ਉਹਦੇ ਵਿੱਚ ਤੁਹਾਡੇ ਪਰਿਵਾਰ ਦੇ ਮੈਂਬਰ ਕਿਹੜੇ ਕਿਹੜੇ ਸੀਗੇ ਅਤੇ ਕੀ ਹੋਇਆ ਤੁਹਾਡੇ ਨਾਲ? ਮੇਰੇ ਮਾਦਰ ਸੀਗੇ ਜੀ ਅਤੇ ਮੇਰੇ ਛੋਟੇ ਬ੍ਰਦਰ ਸੀ, ਮੇਰੀ ਸਿਸਟਰ ਸੀਗੀ, ਮੈਂ ਸੀ ਖੁਦ ਜੀ, ਸਾਡੇ ਮੇਰੇ ਤਾਇਆ ਜੀ ਦੇ ਬੱਚੇ ਸੀਗੇ, ਤਾਇਆ ਜੀ ਸੀਗੇ ਖੁਦ, ਅਤੇ ਸਾਡੇ ਰਿਸ਼ਤੇਦਾਰ ਸੀਗੇ, ਕੁਛ ਸਾਡੇ ਰਿਲੇਸ਼ਨ ਵਾਲੇ ਸੀਗੇ ਪਿੰਡ 'ਚੋਂ, ਉਹ ਸਾਰੇ ਅਸੀਂ ਭੈਣ ਭਾਈ ਇਕੱਠੇ ਹੋ ਕੇ ਗਏ ਤਾਂ ਮੱਥਾ ਟੇਕਣ ਸੀਗੇ ਜੀ ਵੀ ਗੱਡੀ ਨਵੀਂ ਲਈ ਆ ਵੀ ਗੁਰੂ ਦੇ ਦਰਸ਼ਨ ਕਰੇਗੀ ਚੱਲ, ਪਰ ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਸੀਗਾ ਜੀ। ਅੱਛਾ, ਜਦੋਂ ਤੁਸੀਂ ਗਏ ਆ ਇੱਥੋਂ 3 ਤਰੀਕ ਨੂੰ, ਉੱਥੇ 3 ਵਜੇ ਪਹੁੰਚੇ ਅਤੇ ਅੱਗੇ ਕੀ ਕੁਛ ਹੋ ਰਿਹਾ ਸੀਗਾ ਜੀ? ਅਸੀਂ ਜੀ ਇੱਥੋਂ 5 ਵਜੇ ਉੱਥੇ ਪਹੁੰਚ ਗਏ ਹੋਵਾਂਗੇ ਜੀ। ਅੱਛਾ, ਉਸ ਟਾਈਮ ਕਰਫਿਊ ਵੀ ਖੁੱਲ੍ਹ ਚੁੱਕਿਆ ਸੀ, ਐਂਟਰੀ ਹੋ ਗਈ ਸੀ ਸਾਡੀ, ਐਂਟਰੀ ਹੋਣ 'ਤੇ ਜੀ ਅਸੀਂ ਗੱਡੀ ਸਾਈਡ 'ਤੇ ਲਾ ਕੇ ਨਹਾਓ ਨਹੂਓ ਤਾਇਆ ਜੀ ਕਹਿੰਦੇ ਵੀ ਇਸ਼ਨਾਨ ਪਾਣੀ ਕਰੋ, ਮੱਥਾ ਟੇਕੋ, ਪਰ ਉੱਥੇ ਮਾਹੌਲ ਉਦੋਂ ਵਧੀਆ ਨਹੀਂ ਸੀਗਾ ਜੀ। ਕੀ ਲੱਗਿਆ, ਕੀ ਮਾਹੌਲ? ਅਸਲਾ ਉਸਲਾ ਬਾਹਲਾ ਚੱਕੀ ਫਿਰਦੇ ਸੀ ਲੋਕ ਉੱਥੇ। ਅੱਛਾ, ਹਾਂ, ਲੋਕ ਜਾਂ ਫੌਜ ਵੀ ਹੈਗੀ ਸੀ? ਫੌਜ ਵੀ ਚੱਕੀ ਫਿਰਦੀ ਸੀਗੀ ਜੀ। ਅੱਛਾ, ਹਾਂ, ਅਤੇ ਜਿਹੜੀ ਗੋਲੀਬਾਰੀ ਫਿਰ ਕਦੋਂ ਸ਼ੁਰੂ ਹੋਈ? ਉਹ ਜੀ ਆਪਣੇ ਦੂਜੇ ਦਿਨ ਸਵੇਰੇ 5 ਵਜੇ ਅਸੀਂ ਸਵੇਰੇ ਨਹਾਉਣ ਜਾਂਦੇ ਹਾਂ ਜੀ। ਅੱਛਾ, ਤਲਾਬ 'ਤੇ 5 ਵਜੇ ਜਦੋਂ ਨਹਾਉਣ ਜਾਂਦੇ ਹਾਂ ਜੀ, ਪਹਿਲਾਂ ਟੁੱਟਮਾ ਜਿਹਾ ਫਾਇਰ ਆਉਂਦਾ ਜੀ। ਅੱਛਾ, ਟੁੱਟਮਾ ਜਿਹਾ ਫਾਇਰ ਆਉਂਦਾ, 20 ਮਿੰਟਾਂ ਬਾਅਦ ਆ ਗਿਆ, ਕਦੇ 15 ਮਿੰਟਾਂ ਬਾਅਦ ਆ ਗਿਆ ਜੀ, ਉਹ ਸਾਨੂੰ ਉੱਥੇ ਮਨਾ ਕਰਤਾ ਜੀ ਉਹਨਾਂ ਨੇ। ਇਹ ਫਾਇਰ ਆਉਂਦਾ ਬਾਹਰੋਂ ਸੀ ਜਾਂ ਅੰਦਰੋਂ ਆਉਂਦਾ ਸੀ? ਨਹੀਂ, ਐਂ ਨਹੀਂ, ਸਾਨੂੰ ਨਹੀਂ ਪਤਾ ਜੀ। ਅੱਛਾ, ਉਦੋਂ ਤੁਹਾਡੀ ਉਮਰ ਵੀ 12 ਸਾਲ ਦੀ? 12 ਸਾਲ ਦੀ ਸੀਗੀ ਜੀ। ਹਾਂ, ਐਂ ਨਹੀਂ ਪਤਾ ਜੀ ਵੀ ਅੰਦਰੋਂ ਆਉਂਦਾ ਕਿ ਬਾਹਰੋਂ ਆਉਂਦਾ ਜੀ। ਅੱਛਾ, ਹਾਂ ਜੀ, ਉਹ ਫਿਰ ਸਾਨੂੰ ਪ੍ਰਬੰਧਕਾਂ ਨੇ ਮੈਨੂੰ ਤਾਇਆ ਜੀ ਨੂੰ ਕਹਿੰਦੇ ਵੀ ਤੁਸੀਂ ਸਾਈਡ 'ਤੇ ਹੋ ਜਾਓ, ਵੀ ਸਰਾਂ 'ਚ ਵਗ ਜਾਓ। ਅੱਛਾ, ਸਾਨੂੰ ਕਹਿੰਦੇ ਵੀ ਸਰਾਂ 'ਚ ਚਲੇ ਜਾਓ, ਅਸੀਂ ਉੱਥੇ ਚਲੇ ਗਏ ਜੀ। ਸਾਨੂੰ ਹੌਲੀ, ਅਸੀਂ ਬੱਚੇ ਸੀਗੇ ਜੀ, ਸਾਨੂੰ ਨਾਲ ਜਾਂ ਲੜ ਜਾ ਫੜ ਕੇ ਤਾਇਆ ਜੀ, ਹੋਰ ਸਾਰਾ ਪਰਿਵਾਰ ਸੀਗਾ ਜਿਹੜਾ, ਉਹ ਸਾਨੂੰ ਸਰਾਂ 'ਚ ਲੈ ਗਏ ਜੀ ਉੱਥੇ। ਅੱਛਾ, ਹਾਂ ਜੀ, ਉੱਥੇ ਸਾਨੂੰ ਕਮਰੇ ਦਿੱਤੇ ਜੀ ਉਹਨਾਂ ਨੇ ਵੀ ਆਹ ਕਮਰੇ 'ਚ ਰਹੋ ਤੁਸੀਂ ਆਰਾਮ ਨਾਲ। ਅਤੇ ਉਹ ਜਦੋਂ ਤੁਹਾਨੂੰ ਤੁਸੀਂ ਸਰਾਂ 'ਚ ਚਲੇ ਗਏ, ਹਾਂਜੀ, ਉਦੋਂ ਲਾਈਟ ਜਾਂ ਪਾਣੀ ਪੁਣੀ ਦਾ ਪ੍ਰਬੰਧ ਹੈਗਾ ਸੀਗਾ ਜੀ? ਹੈਗਾ ਸੀਗਾ ਜੀ ਉਦੋਂ। ਅੱਛਾ, ਉਸੇ ਦਿਨੀ ਪਹਿਲਾਂ ਤਾਂ ਲਾਈਟ ਕੱਟਤੀ ਜੀ। ਅੱਛਾ, ਫਿਰ ਟੈਂਕੀ ਦੇ ਉਹ ਭੰਨਤਾ ਜੀ, ਟੈਂਕੀ ਭੰਨਤੀ ਜੀ ਇਹਨਾਂ ਨੇ ਪਾਣੀ ਵਾਲੀ ਜੀ। ਅੱਛਾ, ਫਿਰ ਤੁਸੀਂ ਐਂ ਦੱਸੋ, ਜਿਹੜੇ ਤੁਸੀਂ ਆਪਣੇ ਰਿਸ਼ਤੇਦਾਰਾਂ ਨਾਲ ਗਏ ਸੀਗੇ, 11-12 ਜਿਹੜੇ ਤੁਹਾਡੇ ਆਪਣੇ ਰਿਸ਼ਤੇਦਾਰ ਹੈਗੇ ਸੀਗੇ, ਹਾਂਜੀ, ਸਾਰੇ ਅਲੱਗ ਅਲੱਗ ਹੋ ਗਏ? ਨਹੀਂ ਜੀ, ਅਸੀਂ ਰਿਸ਼ਤੇਦਾਰ ਇਕੱਠੇ ਰਹੇ ਜੀ, ਜਿਹੜੇ ਸਾਡੇ ਪਿੰਡ ਵਾਲੇ ਮੋਹਤਵਰ ਸੀਗੇ ਇੱਥੋਂ ਨਾਲ ਮੁੰਡੇ ਗਏ ਹੋਏ ਸੀ, ਉਹਨਾਂ ਨੂੰ ਇੱਕ ਰੂਮ 'ਚ ਸੀਗੇ ਜੀ, ਅਸੀਂ ਇੱਕ ਰੂਮ 'ਚ ਸੀਗੇ ਜੀ ਉੱਥੇ। ਅੱਛਾ, ਹਾਂ ਜੀ, ਰਿਸ਼ਤੇਦਾਰਾਂ ਕਰਕੇ ਸਾਨੂੰ ਚੱਲ ਕਹਿੰਦੇ ਤੁਸੀਂ ਇੱਧਰ ਰਹੋ। ਅੱਛਾ, ਗੋਲੀਬਾਰੀ ਚੱਲਦੀ ਰਹੀ? ਗੋਲੀਬਾਰੀ ਚੱਲਦੀ ਰਹੀ ਜੀ। ਸਾਡੀ ਭਾਪੇ ਦਾ ਮਾਮਾ ਸੀਗਾ ਜੀ, ਉਹ ਕਦੇ ਸਾਡੇ ਇੱਥੇ ਮਿਲਣ ਵੀ ਨਹੀਂ ਆਇਆ ਸੀਗਾ, ਦਿੱਲੀ ਰਹਿੰਦਾ ਹੁੰਦਾ ਜੀ, ਉਹ ਸਾਨੂੰ ਬਹੁਤ ਹੌਸਲਾ ਦਿਆ ਕਰੇ, ਪੁੱਤ ਕੋਈ ਗੱਲ ਨਹੀਂ, ਮੈਂ ਤੁਹਾਨੂੰ ਭੁੱਖਾ ਨਹੀਂ ਮਰਨ ਦਾ, ਰੋਟੀ ਲਿਆ ਕੇ ਦੇਊਂਗਾ, ਚੌਲ ਲਿਆ ਕੇ ਦੇਊਂਗਾ। ਉਹ ਪਤਾ ਨਹੀਂ ਕਿੱਥੋਂ ਦੀ ਜਾਂਦਾ ਸੀਗਾ ਜੀ, ਕਿੱਥੋਂ ਦੀ ਨਾ, ਸਾਨੂੰ ਬੱਚਿਆਂ ਨੂੰ ਜਾਣੀ ਸੀ, ਉਹਨੇ ਭੁੱਖਾ ਨਹੀਂ ਮਰ ਦਿੱਤਾ 2 ਦਿਨ ਵਿਚਾਰੇ ਨੇ। ਸਿਰਫ ਪਾਣੀ ਦਾ ਕਿਵੇਂ ਚੱਲਿਆ? ਪਾਣੀ ਦਾ ਕਿੰਨੇ ਉਹਦਾ ਜੀ ਬੁਰਾ ਹਾਲ ਸੀਗਾ ਜੀ, ਬਸ ਮੁੜਕਾ ਹੀ ਨਿਚੋੜ ਕੇ ਪੀਂਦੇ ਸੀਗੇ ਜੀ। ਅੱਛਾ, ਹਾਂ ਜੀ, ਹਾਂ ਜੀ। ਅਤੇ ਫਿਰ ਜਿਵੇਂ ਤੁਸੀਂ ਦੱਸਦੇ ਆ ਵੀ ਸਾਡੇ ਇੰਨੇ ਪਰਿਵਾਰ ਦੇ ਜਿਹੜੇ ਮੈਂਬਰ ਆ ਜਿੱਥੇ ਸ਼ਹੀਦ ਹੋ ਜਾਂਦੇ ਆ, ਜਾਂ ਤੁਸੀਂ ਕਹਿ ਲਓ ਵੀ ਉਹਨਾਂ ਦੀ ਮੌਤ ਹੋ ਜਾਂਦੀ ਆ, ਉਹ ਕਿਵੇਂ ਹੋਇਆ ਜੀ? ਉਹ ਜਿੱਦਾਂ ਆਪਣੇ ਸਾਰਾ 6 ਤਰੀਕ ਨੂੰ ਫੌਜ ਐਂਟਰ ਕਰਦੀ ਆ ਅੰਦਰ ਸਵੇਰੇ 3 ਵਜੇ ਜੀ,
वो सानू बुढ़िया अलग कर लेंगे ने जी, बंद अलग कर लेंगे ने जी, बुढ़िया तो ब्रांटा च बहाता जी। जेडे बंदे जिम्मे मैं जी, मैं मेरे ताए जी का मुंडा सीगा, असी उहदे नाल वागे ताए जी दे नाल जी, सानू ऐ कमरे सीगे जी निके निके, वो कमरिया च बंद करता जी। साडियां जिहड़ियां बुढ़िया सी कुदरती मूहरे जिहड़ा बरांडा बनया हुआ सीगा जी, वो बरांडे दे वो कमरे दे मूहरे ही बैठिया सी कुदरती। जो तड़के उठते हैं जी, वह कमरे के बच्चों मैं कला ज्यौदा निकलना जी। बाकी की मैं न्याणा सीगा जी, की लग्या थोनों भी, भी मैं तो जदों मैं मोरी खोली जी, कुदरती साड़िया बुढ़िया गेट च बैठिया सीगिया, मैं भूआ नू मारिया हाक, बीबी नू मारी हाक, मैं बीबी गेट खोल दो बाहरों लग्या वा गा। भूआ जी कहिंदे तेरे वीरे होनी उगर होनी, मैं वह तो सुते पए ने जी, उन्होंने फौज वाले ने फिर गेट लाता जी जो मैं बाहर निकलिया। तो फिर जो तुम दस रहे हो फिर तुम कले निकले, हाँ जी, की किया उन्होंने, अग लाई जा? नहीं जी अग नहीं लाई जी, कोई यह कोई छिट्टा होना सूसाइड जी जी बस कुछ गरमाया ज्यादा सी, मतलब ना गोली चलाई ना ना कोई गोली नहीं, ना कोई ग्रेनेड सिटिया, ना ग्रेनेड नहीं सिटिया, गोली नहीं सिटी जी, कोई चीज ऐदा ही सिटी भी जड़े मतलब सारी सारे डेथ हो गई, सारे ही डेथ हो गई जी। उत्ते फिर तुसी मतलब कि थोनू से देखो जी रब जाने बस परमात्मा, थोनू तो बहुत औखा हो गया होना, तुसी तो बहुत औखे देखे होने, बाले बहुत कुदरती मैं मोरी सी जी नाल, जिवें कमरे दे नाल मोरी हुंदी आ, वो मैं मोरी दे कोले सीगा, मोरी खुली सी, रब जाने तां बच गया, वीरा नाल ही उसकी बोरी पई सी कणक की, वो उत्ते पाया जब मैं सुता पाया हूँ, कोई गोली गोली का निशान ना ना कोई नहीं जी, निशान कोई नहीं जी, गोली का कोई निशान नहीं, आप कही जाने रूम के मैं कला ज्यौदा निकलें जी। टोटल है किन्ने जने रूम पूरा फुल सी जी, ऐ जमें तुन के भरी होंगी तूड़ी आप भरया हुआ सीगा जी, फिर तो मतलब जो देख मैं उपर आ गया जी, बस जे थले आ गए वो डेड हो गए जी। जो तुम देखा फिर तो एक बार घबरा गए होने जी? नहीं जी मैनू तो पता ही नहीं सी चीज़ बारे भी ए भी बंदे मर जाते हैं जी, न्याणा सी जी, हाँ जी हाँ जी। फिर तुम मतलब किमें आए और पिंड किमें आए? पिंड जी असी उतों जो 7 बजे फायर बंद हो गया जी, उदू बाद लिखत पढ़ कर लग गए जी, वह थोड़े नाम दसो, थोड़े जिले दसो, थोड़ा पिंड दसो, तो लिखत पढ़त करी जी सानू, असी आखा भी साढ़े दूजे बंदे कहते उन्हों की गल ना करो, जेडे तुम आप बैठे हो गए आप दे नाम लिखाओ बस, सानू कहते जी अच्छा पिंड तो है गया कुछ थोड़े नाल, हाँ खासे मुड़के आए जी बंदे साढ़े, अच्छा हाँ हाँ, तो सानू कहते भी तुम आप दे नाम लिखाओ, जेडे बैठे हो कहते दूजे की गल ना करो जी, कहते अच्छा भी जिवें असी मृताया जी सी जां गुड़िया सी उहदियां जां मेरा भरा सीगा, कहते उन्हां दी गल ना करो जेडे तुसी बैठे हो आपका नाम लिखाओ जी, कहते फिर जिम्मे जिस तरीके गल करते फिर तो मैं लगता है कितना कितने थोनू वो थ्रैट भी करते हो मतलब कि मानसिक तौर पर परेशान भी करते? नहीं नहीं वो नहीं होया जी कोई गल, वो कहते जी बस आप दे नाम लिखाओ बस, अच्छा लिख लो जी साढ़े नाम, अभी लिखाते जी नाम। रजिंदर जी दस्यो भी मैं काफ़ी बंद गलबात की हैगी, कहते इतने लाशें बहुत पी बहुत ज़्यादा जी देखिया नहीं जाए ये गल हैगी, तो गल हैगी जदों जी गोला सानू 7 बजे फायर बंद होंदा उदू पहलां दी गल आ, जो मैं बाहर निकल के आना वो टाइम दे विच 5:30 बजे होणगे शायद, हुण दे टाइम जे ना मिला के जे लगदा वी 5:30 बजे होणगे, दंगा चढ़िया हुआ सीगा, उन्होंने भोरे चों कढे जी बंदे आखे साडे कहण ते तुसीं बाहर नहीं निकले हैगे, जदों उन्होंने भोरे चों कढे जी वो ऐ खड़ा के ग्राउंड च ही वो टैंकी वाले ग्राउंड च सारे आवी आए गोलियां मारतियां जी उन्होंने, वो किन्ने के बंदे सीगे जी? खासे सीगे जी, थोड़ी अखां सामने जमा अखां दे सामने जी, आप ऐ थांबलियां दे उल्ले जे होके खड़ के ऐ ब्रेस्ट मारे जी उन्होंने, बस कोई बच्चा नहीं देखा उन्होंने, कोई जनानी नहीं देखी, कोई बंदा नहीं देखा। तो तुसीं भी कितना कितने घबरा गए होणे? बस जी उहीं मन पता नहीं कहे जा हो गया वो टाइम दे विच, ऐ लगे भी चल परमात्मा जो करदा चंगा ही करदा जी। रजिंदर जी ये भी दस्यो भी जिहड़ा पानी मैनूं बहुत ज़्यादा जिहड़े जिन्हां नाल मैं मिलिया हैगा वह जिहड़े कहिंदे पानी असीं पींदे सीगे वह मतलब कि जिहड़ियां लाशां हैगियां सी ब्लड वाला सीगा जी, ब्लड वाला सी, तुसीं पीता फिर? असीं भी पीता जी ब्लड वाला सीगा जी। किन्नी बार पीता फिर असीं जी? वह बस 5 ते 6 तरीक नूं
6 ਨੂੰ ਤਾਂ ਜਾਨੀ ਜੀ ਸਾਨੂੰ ਉਹੀ ਕਰ ਲਿਆ ਸੀ ਉਹਨਾਂ ਨੇ ਹਾਂਜੀ ਸਰਿੰਦਰ ਜੀ ਜਦੋਂ ਉਹ ਤੁਸੀਂ ਪੂਰਾ ਵਾਕਿਆ ਹੀ ਯਾਦ ਕਰਦੇ ਹੋ ਕਿਉਂਕਿ ਹੁਣ ਜਦੋਂ ਇਹ ਜੂਨ ਦੇ ਵਿੱਚ ਕੰਮ ਹੁੰਦਾ ਸਾਰਾ ਕੁਝ ਹਾਂਜੀ ਹਾਂਜੀ 3 ਜੂਨ ਨੂੰ ਤੁਸੀਂ ਜਾਂਦੇ ਹੋ 6 ਨੂੰ ਸਾਰਾ ਹੋ ਜਾਂਦਾ 6 ਨੂੰ ਅੱਖਾਂ ਦੇ ਮੂਹਰੇ ਸਾਰੀ ਤਸਵੀਰ ਆਉਂਦੀ ਆਉਂਦੀ ਹੈ ਜੀ ਆਵੇ ਕਿਵੇਂ ਨਾ ਜੀ ਹਾਂ ਕਿਉਂਕਿ ਤੁਹਾਡੇ ਆਪਣੇ ਜਿਹੜੇ ਤੁਹਾਡੇ ਆਪਣੇ ਸਕੇ ਸੀਗੇ ਬਿਲਕੁਲ ਉਹੀ ਤੁਸੀਂ ਦੱਸਦੇ ਹੋ 6-7 ਜਿਹੜੇ ਉੱਥੇ ਜਿਹੜੇ ਉੱਥੇ ਹਾਂਜੀ ਮੱਥਾ ਟੇਕਣ ਗਏ ਜਿਹੜੇ ਮੱਥਾ ਟੇਕਣ ਗਏ ਜੀ ਆਪਾਂ ਦਾ ਕੋਈ ਪਤਾ ਵੀ ਨਹੀਂ ਸੀ ਗੱਡੀ ਨਵੀਂ ਲਈ ਸੀਗੀ ਅਸੀਂ ਪਾਪਾ ਜੀ ਉਹਨਾਂ ਨੇ ਬਹੁਤ ਕਿਹਾ ਸੀਗਾ ਤਾਇਆ ਜੀ ਨੂੰ ਕਹਿੰਦਾ ਵੀ ਮਾਹੌਲ ਖਰਾਬ ਆ ਉੱਥੇ ਨਾ ਜਾਓ ਤਾਇਆ ਜੀ ਕਹਿੰਦੇ ਆਪਾਂ ਕਿਹੜਾ ਲੜਨ ਜਾਣਾਗਾ ਆਪਾਂ ਮੱਥਾ ਟੇਕ ਕੇ ਮੁੜ ਆਵਾਂਗੇ ਕਹਿੰਦਾ ਫਿਰ ਐਂ ਦੱਸੋ ਵੀ ਵਾਪਸ ਕਿਵੇਂ ਆਏ ਹੋਏ ਵਾਪਸ ਜੀ 6 ਤਰੀਕ ਨੂੰ ਸਾਨੂੰ ਇਹ ਉੱਥੇ ਕਾਲਜ ਹੈ ਕੋਈ ਜੀ ਅੰਮ੍ਰਿਤਸਰ 'ਚ ਹੀ ਅੱਛਾ ਸਾਨੂੰ ਬੱਸਾਂ 'ਚ ਬਹਾ ਕੇ ਪਹਿਲਾਂ ਲਿਖਤ ਪੜ੍ਹਤ ਕਰਕੇ ਉੱਥੇ ਲੈ ਜਾਂਦੇ ਨੇ ਜੀ ਉਹ ਉੱਥੇ ਸਾਨੂੰ ਚਾਹ ਅਤੇ ਬਿਸਕੁਟ ਵਗੈਰਾ ਦਿੰਦੇ ਰਹੇ ਜੀ 7-8 ਦਿਨ ਮਾੜੀ ਮੋਟੀ ਰੋਟੀ ਜੀ ਜਿਵੇਂ ਕੋਈ ਵਧੀਆ ਨਹੀਂ ਸੀ ਰੋਟੀ ਜਾਣੀ ਦੀ ਕੋਈ ਬਾਹਲੀ ਵਧੀਆ ਨਹੀਂ ਸੀ ਰੋਟੀ 8 ਦਿਨ ਅਸੀਂ ਉੱਥੇ ਰਹੇ ਜੀ 8 ਦਿਨਾਂ ਤੋਂ ਬਾਅਦ ਜੀ ਸਾਡੀ ਸ਼ਿਫਟ ਕਰ ਦਿੰਦੇ ਨੇ ਥਾਣੇ ਦੇ ਵਿੱਚ ਅੱਛਾ ਉੱਥੇ ਲੋਕਲੀ ਅੰਮ੍ਰਿਤਸਰ ਦੇ ਵਿੱਚ ਉੱਥੇ ਸਾਨੂੰ ਆਪਣੇ ਪੰਜਾਬੀ ਮੁੰਡੇ ਸੀਗੇ ਜੀ ਉਹਨਾਂ ਨੇ ਰੋਟੀ ਖਵਾਈ ਸਾਨੂੰ ਐਂ ਲੱਗਿਆ ਵੀ ਜਿਵੇਂ ਬਾਹਲੇ ਚਿਰਾਂ ਬਾਅਦ ਰੋਟੀ ਖਾਧੀ ਹੁੰਦੀ ਹੈ ਜੀ ਅੱਛਾ ਹਾਂ ਇੱਕ ਤਾਂ ਘਬਰਾਹਟ ਬਹੁਤ ਜ਼ਿਆਦਾ ਘਬਰਾਹਟ ਬਹੁਤ ਸੀ ਰੱਜ ਕੇ ਰੋਟੀ ਮਿਲੀ ਇੱਕ ਰੱਜ ਕੇ ਰੋਟੀ ਮਿਲੀ ਹਾਂ ਹਾਂ ਉੱਥੇ 4 ਦਿਨ ਸਾਨੂੰ ਉੱਥੇ ਰੱਖਿਆ ਜੀ ਉਹਨਾਂ ਨੇ ਅੱਛਾ ਉਦੋਂ ਬਾਅਦ ਸਾਨੂੰ ਜੇਲ੍ਹ ਸ਼ਿਫਟ ਕਰਤਾ ਜੀ ਉੱਥੇ ਉੱਥੇ ਅੰਮ੍ਰਿਤਸਰ ਜੀ ਅੱਛਾ ਫਿਰ 8 ਦਿਨ ਸਾਨੂੰ ਉੱਥੇ ਰੱਖਿਆ ਜੀ ਉਹਨਾਂ ਨੇ ਜੇਲ੍ਹ 'ਚ ਅੱਛਾ ਉਦੋਂ ਬਾਅਦ ਫਿਰ ਜੀ ਇਹ ਜਿਵੇਂ ਉਦੋਂ ਆਪਾਂ ਨੂੰ ਸੰਗਰੂਰ ਲੱਗਦਾ ਸੀ ਮਾਮਾ ਜੀ ਹੈ ਨਾ ਸਾਨੂੰ ਸੰਗਰੂਰ ਸ਼ਿਫਟ ਕਰਤਾ ਜੀ ਅੱਛਾ ਉੱਥੇ ਕਿੰਨਾ ਚਿਰ ਰਹੇ ਫਿਰ ਸੰਗਰੂਰ ਸੰਗਰੂਰ ਜਿਵੇਂ ਅਸੀਂ ਬੱਚੇ ਸੀਗੇ ਜੀ ਸਾਨੂੰ ਤਾਂ 3 ਕੁ ਦਿਨ ਹੀ ਛੱਡਤਾ ਸੀਗਾ ਜੀ ਜਾਣੀ ਮਾਂ ਪਿਓ ਨੂੰ ਬੀਬੀ ਹੋਣਾਂ ਨੂੰ ਉਹਨਾਂ ਨੂੰ 8ਵੇਂ ਦਿਨ ਜਾਣੀ ਵੀ ਇੰਨਾ ਸਵਾ ਮਹੀਨਾ ਲੱਗ ਗਿਆ ਸੀਗਾ ਜੀ ਘਰੇ ਆਉਂਦਾ ਫਿਰ ਘਰ ਆ ਕੇ ਪਤਾ ਕੀਤਾ ਵੀ ਜਦੋਂ ਇੰਨੇ ਪਰਿਵਾਰ ਦੇ ਮੈਂਬਰ ਹੈ ਨਹੀਂ ਜਦੋਂ ਤੁਹਾਨੂੰ ਪਤਾ ਲੱਗਿਆ ਹੋਣਾ ਫਿਰ ਤਾਂ ਬਹੁਤ ਦੁੱਖਾਂ ਦਾ ਘਰੇ ਪੁੱਛੋ ਨਾ ਜੀ ਮੈਂ ਜਨਤਾ ਬੈਠੀ ਆਈ ਰਿਸ਼ਤੇਦਾਰ ਵਗੈਰਾ ਹੋਰ ਵੀ ਆਹ ਕੀ ਹੋ ਗਿਆ ਆਹ ਸਫ਼ਰ ਹੈ ਜੀ ਬਸ ਰਜਿੰਦਰ ਜੀ ਬੜਾ ਤੁਸੀਂ ਜਿਹੜੀ ਹੈਗੀ ਆ ਬੜੀ ਸਾਨੂੰ ਦੁੱਖਾਂ ਭਰੀ ਜਿਹੜੀ ਆਪਣੀ ਤੁਸੀਂ ਆਪਣੀ ਦਾਸਤਾਨ ਸੁਣਾਈ ਆ ਹਾਂਜੀ ਹਾਂਜੀ ਮੈਨੂੰ ਜੀ ਮੈਂ 6ਵੀਂ 'ਚ ਪੜ੍ਹਦਾ ਸੀ ਉਦੋਂ ਮੇਰੇ ਟੀਚਰਾਂ ਨੇ ਮੈਨੂੰ ਪੜ੍ਹਨ ਨਹੀਂ ਦਿੱਤਾ 6 ਮਹੀਨੇ ਕਹਿੰਦੇ ਕੋਈ ਗੱਲ ਨਹੀਂ ਬੇਟਾ ਤੈਨੂੰ ਪਾਸ ਕਰ ਦਾਂਗੇ ਵੀ ਤੇਰੇ ਤਾਂ ਸਾਰਾ ਸਾਨੂੰ ਪਤਾ ਹੈਗਾ ਘਰ ਆ ਕੇ ਦਿਲ ਵੀ ਨਹੀਂ ਲੱਗਦਾ ਦਿਲ ਵੀ ਨਹੀਂ ਲੱਗਿਆ ਜੀ ਕੀ ਕਰਿਆ ਜਾਵੇ ਬਸ ਜਦੋਂ ਐਡਾ ਵੱਡਾ ਵਾਪਰਿਆ ਹੋਵੇ ਜੀ ਹੈ ਨਾ ਰਜਿੰਦਰ ਜੀ ਜਦੋਂ ਤੁਸੀਂ ਜਿਹੜੇ ਗਾਏ ਆ ਉਹਨਾਂ ਵਿੱਚੋਂ ਵਾਪਸ ਆਇਆ ਜਦੋਂ ਇਕੱਠੇ ਹੁੰਦੇ ਆ ਕਿਤੇ ਨਾ ਕਿਤੇ ਗੱਲ ਛਿੜਦੀ ਆ ਜਾਂ ਜਿਵੇਂ ਆ ਕੇ ਅਸੀਂ ਗੱਲ ਛੇੜਦੀ ਤੁਹਾਡੇ ਨਾਲ ਹਾਂਜੀ ਹਾਂਜੀ ਫਿਰ ਤਾਂ ਮਨ ਬਹੁਤ ਭਰਦਾ ਹੀ ਹੈ ਜੀ ਹੁਣ ਬਸ ਕਰਿਆ ਕੀ ਜਾਵੇ ਫਿਰ ਉਹ ਤੋਂ ਬਾਅਦ ਮਤਲਬ ਸ਼੍ਰੋਮਣੀ ਕਮੇਟੀ ਨੇ ਕੁਛ ਜਿਹੜੇ ਤੁਹਾਡੇ ਤਾਇਆ ਜੀ ਦੇ ਇੰਨੇ ਇੱਕੋ ਮਤਲਬ ਕਿ ਤੁਸੀਂ ਦੱਸ ਰਹੇ ਵੀ ਸਾਡੇ ਰਿਸ਼ਤੇਦਾਰ 7 ਜਣੇ ਜਿਹੜੇ ਉੱਥੇ ਹਾਂਜੀ ਮੌਤ ਹੋ ਗਈ ਐਜੀਪੀਸੀ ਨੇ ਕਦੇ ਮਦਦ ਕੀਤੀ ਆ ਮਿਲਣ ਦੀ ਕੋਸ਼ਿਸ਼ ਕੀਤੀ ਕਦੇ ਨਹੀਂ ਮੈਨੂੰ ਤਾਂ ਇੰਨਾ ਤਾਂ ਨਹੀਂ ਗਿਆਨ ਹੈਗਾ ਵੀ ਤਾਈ ਜੀ ਨੂੰ ਕੀ ਕੁਛ ਮਿਲਿਆ ਨਾ ਮੈਂ ਪੁੱਛਿਆ ਹੀ ਆ ਕਦੇ ਕਦੇ ਤੁਹਾਨੂੰ ਵੀ ਨਹੀਂ ਮਤਲਬ ਕਿ ਕਿਹਾ ਹੈਗਾ ਵੀ ਸਰਕਾਰੀ ਨੌਕਰੀ ਦੇ ਦਿੰਦੇ ਆ ਤੁਸੀਂ ਪੜ੍ਹੇ ਨਾ ਜੀ ਨਾ ਜੀ ਬਾਦਲ ਸਰਕਾਰ 2 ਵਾਰ ਰਹਿ ਲਈ 3 ਵਾਰ ਬਾਦਲ ਮੁੱਖ ਮੰਤਰੀ ਰਹਿ ਲਈ ਹਾਂਜੀ ਹਾਂਜੀ 3 ਵਾਰ ਆ ਗਏ ਕਦੇ ਵੀ ਨਹੀਂ ਕਿਹਾ ਹੈਗਾ ਨਹੀਂ ਜੀ ਸਾਨੂੰ ਨਹੀਂ ਕਿਹਾ ਜੀ ਕਦੇ ਮਤਲਬ ਦਰਬਾਰ ਸਾਹਿਬ ਦਰਬਾਰ ਸਾਹਿਬ ਪ੍ਰਤੀ ਤਾਂ ਉਨਾ ਹੀ ਹਾਲੇ ਵੀ ਮਨ ਦੇ ਵਿੱਚ ਜਿਹੜੀ ਸ਼ਰਧਾ ਹੈਗੀ ਆ ਅਸੀਂ ਜੀ ਉਦੋਂ ਬਾਅਦ ਡਰਦੇ ਡਰਦੇ ਗਏ ਜੋ ਲੱਖੀ ਗਿਆ ਆਪਣਾ ਉਦੋਂ ਮੱਥਾ ਟੇਕਣ ਗਏ ਸੀਗੇ ਉਦੋਂ ਵੀ ਐਂ ਡਰ ਲੱਗੇ ਵੀ ਮਹਾਰਾਜ ਛੇਤੀ ਮੁੜ ਜਾਈਏ ਬਸ ਮਤਲਬ ਹਾਲੇ ਮਨ ਦੇ ਵਿੱਚ ਡਰ ਮਨ ਦੇ ਵਿੱਚ ਡਰ ਆ ਜੀ ਬਸ 37 ਸਾਲਾਂ ਵੱਧ ਗਏ 37 ਸਾਲ ਬਾਅਦ ਗਏ ਮਤਲਬ ਜਲਦੀ ਜਲਦੀ ਮੁੜਿਆ ਵੀ ਸਵੇਰੇ ਗਏ ਵੀ ਸ਼ਾਮ ਨੂੰ ਵਾਪਸ ਹੋ ਜਾਈ ਨਹੀਂ ਤਾਂ ਹਰ ਕੋਈ ਜਿਹੜਾ ਸਿੱਖ ਆ ਉਹ ਲੋਚਦਾ ਵੀ ਮੈਂ ਦਰਬਾਰ ਸਾਹਿਬ ਜਾਵਾਂ ਉੱਥੇ ਜਾ ਕੇ ਸੇਵਾ ਕਰਾਂ ਬਿਲਕੁਲ ਜੀ ਬਿਲਕੁਲ ਪਰ ਤੁਹਾਡੇ ਮਨ ਦੇ ਵਿੱਚ ਮਤਲਬ ਡਰ ਹਾਲੇ ਵੀ ਹੈਗਾ ਹੋਰ ਜੀ ਅਸੀਂ ਸਵੇਰੇ ਸਲੇਹਾਂ ਨਿਕਲ ਗਏ ਜੀ ਇੱਥੋਂ ਵੀ ਚੱਲ ਮੱਥਾ ਟੇਕ ਕੇ ਇਸ਼ਨਾਨ ਪਾਣੀ ਕਰਕੇ ਵੀ ਆਪਾਂ ਬਸ ਵਾਪਸੀ ਕਰੀਏ ਸੋ ਇਹ ਸਨ ਰਜਿੰਦਰ ਸਿੰਘ ਹੋਰੀ ਜਿਨ੍ਹਾਂ ਨੇ ਸਾਨੂੰ ਆਪਣੀ ਬੜੀ ਦੁੱਖਾਂ ਭਰੀ ਦਾਸਤਾਨ ਸੁਣਾਈ ਕਿਉਂਕਿ ਉਹ ਕਹਿੰਦੇ ਉਹਨਾਂ ਦਾ ਉਹਨਾਂ ਮੁਤਾਬਕ ਉਹਨਾਂ ਦੇ ਜਿਹੜੇ ਪਰਿਵਾਰ ਦੇ ਅਤੇ ਵਿੱਚ ਰਿਸ਼ਤੇਦਾਰ ਲਾ ਕੇ 7 ਜਣੇ
ਇੱਥੇ ਦਰਬਾਰ ਸਾਹਿਬ ਵਿਖੇ ਮੌਤ ਹੋ ਜਾਂਦੀ ਆ ਅਤੇ ਉਹਨਾਂ ਦਾ ਇਹ ਵੀ ਕਹਿਣਾ ਵੀ ਉਹ 37 ਸਾਲ ਬਾਅਦ ਦਰਬਾਰ ਸਾਹਿਬ ਗਏ ਸੀਗੇ ਅਤੇ ਬਹੁਤ ਹੀ ਮਤਲਬ ਕਿ ਜਲਦੀ ਮੁੜੇ ਕਿਉਂਕਿ ਮਨ ਦੇ ਵਿੱਚ ਡਰ ਸੀ ਕਿਤੇ ਪਹਿਲਾਂ ਵਾਲਾ ਜਿਹੜਾ ਇੰਸੀਡੈਂਟ ਨਾ ਵਾਪਰ ਜਾਵੇ ਅਤੇ ਹੁਣ ਵੀ ਉਹਦੇ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਡਰ ਬਣਿਆ ਹੋਇਆ ਵੀ ਦਰਬਾਰ ਸਾਹਿਬ ਵੱਲ ਜ਼ਿਆਦਾ ਉਹ ਨਹੀਂ ਜਾਣਾ ਚਾਹੁੰਦੇ। ਕੈਮਰਾਮੈਨ ਸੂਰਜ ਦੇ ਨਾਲ ਰਣਜੋਤ ਸਿੰਘ, ਵਿਜ਼ਨ ਪੰਜਾਬ ਟੀਵੀ, ਸੰਘੇੜਾ।